सत श्रीकाल दोस्तों, प्रोग्राम गुंजा सिख विरसे दे तुहाडा स्वागत है। दोस्तों, बीते दिन दिल्ली सिख गुरुद्वारा प्रबंधक कमेटी वालों गुरुद्वारा श्री मोती बाग साहब विखे शहीद भाई सतवंत सिंह, भाई बेअंत सिंह ते भाई केयर सिंह की बरसी मौके गुरमत समागम करवाए गए, जिस दौरान ढाडी जत्थियां ने योधिया दी वारा गायन कीतियां। दिल्ली सिख गुरद्वारा प्रबंधक कमेटी वालों गुरद्वारा श्री मोती बाग साहब विखे शहीद भाई सतवंत सिंह, बेअंत सिंह अते केयर सिंह दी बरसी मौके गुरमत समागम करवाए गए। समागम दौरान ढाडी जत्थियां ने योधे दी वारां दा गायन किया। इस मौके दिल्ली कमेटी दी धर्म प्रचार कमेटी दे चेयरमैन जतेंद्रपाल सिंह गोल्डी ने शिरकत की अते शहीदां दी कुरबानी नूं शरधा दे फुल भेंट कीते। सूरा सो पहचानिए जो लड़े दीन के हेत, पुरजा पुरजा कट मरे कबूना छाड़े खेत। आज असी भाई सतवंत सिंह, बेअंत सिंह, खेर सिंह जिन्होंने उस वक्त इंदिरा गांधी जिन्हें कि उस अकाल तख्त साहब के उत्ते हमला कराया, ब्लू स्टार ऑपरेशन कराया, उन्होंने सौदा लाने लिए साढ़े सिंघा ने आज के दिन अपनी शहादत दी। हंसते हंसते फांसी चढ़े असी उन्होंने शहीदों नमन करने, नमस्कार करने उन्होंने शहादत को, यह अरदास करने महाराज उन्हें परिवार को हिम्मत बल बख्शे और सिखी की नीह के अंदर यहोजे सिंघा ने अपने लूप आया है, जिसे मैं समझना कि साड़ी सिखी वो इतिहास साड़ा जिहड़ा अनगोलिया इतिहास जिथे असी कई कई भुल जाने अपने बच्चों दसना। मैं बेनती करा अपने बच्चों अपने इतिहास जो जानू कराया करिए कि साढ़े किस तरह सानू सिखी मिली है, किस तरह साढ़े शहीदों ने शहादत दे के अपने आप में उस अकाल तख्त साहब की मर्यादा हमेशा कायम रखने लिए उन्होंने हमेशा तत्पर रह के हर थान पर अपना आप वार के हर मैदान फतेह की है। यही अरदास है अज असी उन्होंने मिठी याद मनाने लिए सारे इतने गुरुद्वारा मोती बाग साहब भी इकट्ठित होए हैं। वही अरदास करेंगे महाराज यहोजे शहीदों असी नमन करने, नमस्कार करने, जिन्होंने सदके सिखी होर अच्छे डिगलें चलती है। दिल्ली के बार्डर से संघर्ष कर रहे किसानों लिए लंगर, टेंट, गीजर से होर सहूलत प्रदान करने तो बाद दिल्ली सिख गुरद्वारा प्रबंधक कमेटी ने हुण किसानों वास्ते मोबाइल रैन बसेरा बना के किसानों को दिते हैं। चलते फिरते रैन बसेरे को लोड़ मुताबक कितें भी ले जाया जा सकता है। दिल्ली सिख गुरुद्वारा प्रबंधक कमेटी के प्रधान मनजिंदर सिंह सिरसा ते हरमीत सिंह कालका ने कहा कि इन्हां बसों में कंबल, चादर, गद्दे ते होर समान मुहैया करवाया गया है। दिल्ली के बॉर्डर उत्ते संघर्ष कर रहे किसानों लिए टेंट, गीजर ते होर सहूलत प्रदान करने तो बाद दिल्ली सिख गुरुद्वारा प्रबंधक कमेटी ने हुण किसानों वास्ते मोबाइल रैन बसेरे बना के पेश किए हैं। चलते फिरते रैन बसेरे लोड़ मुताबक कितें भी ले जाए जा सकते हैं। यह रैन बसेरे कमेटी के प्रधान सरदार मनजिंदर सिंह सिरसा अते जनरल सकत्तर सरदार हरमीत सिंह कालका वालों किसानों हवाले किए गए। सिरसा ने कहा कि इन्होंने बसों में कंबल, चादर, गद्दे ते होर समान मुहैया करवाया गया ताजो किसानों को कड़ाके की ठंड के हालातों तो बचाया जा सके। उन्होंने कहा कि खराब मौसम ते मीह कारण किसानों को दरपेश मुश्किलों को वेखदे दिल्ली सिख गुरद्वारा प्रबंधक कमेटी ने फैसला किया कि मोबाइल रैन बसेरे बनाए जा। दसना बनता है कि दिल्ली सिख गुरद्वारा प्रबंधक कमेटी वालों रैन बसेरे गाजीपुर बॉर्डर उत्ते भी किसानों लिए तैनात किए गए हैं। दिल्ली कमेटी के आगू भुपिंदर सिंह भुल्लर ने इस बाबत जानकारी दी। उन्होंने कहा कि दिल्ली कमेटी किसानों लिए संभव मदद कर रही है। तुसी ये देख रहे जे दिल्ली सिख गुरद्वारा मैनेजमेंट कमेटी का एक होर उपराला, ये जो बसा तुसी देख रहे जे ये किसान भरावां दे वास्ते ये बसा बनाई गई ने, यह रैन बसेरा बना दिता गया। ये 25 बसा जिहड़ियां आईयां ने पहले लॉट अंदर 25 बसा ने, इन्हां बसा दे अंदर सारा रहण दा, सौण दा, आ तुसी देखोगे किस तरीके सारे बैड लगा दिए गए ने, बिस्तरे लगा दिए गए ने, अंदर ही सौण दा, रहण दा सब इंतजाम कर दिता गया और ये कारपेट ते बिस्तरे उहदे उत्ते
गद्दे लगा के ये दिल्ली गुरुद्वारा मैनेजमेंट कमेटी ने जो किया है ये 25 बसा जिहड़ियां ने ये अज हुणे असीं इत्थे लैके पहुंचे हाँ। साढ़े सारे मैंबर साहिबान नाल पहुंचे सेवा दे अंदर। ये तुसीं देखो एसी बसा ने कल कि पता नहीं गर्मियां शायद इत्थे रहना पवे जी, पता नहीं किन्ना टाइम कढ़ना पवे। ये सारियां बसा जिहड़ियां ने ये दिल्ली सिख गुरुद्वारा मैनेजमेंट कमेटी वालों अज इत्थे लैन दीआं गईआं ने। 25 बसा जिहड़ियां इसे तरीके सारिया सारिया लाइन के अंदर बसा तुसीं देख रहे खड़ियां ने। ये सब सौण वास्ते किसान वीरां दे वास्ते इंतजाम किया गया। सो रोज़ बरसात हुंदी सी, ठंड पैंदी सीगी, ये दिक्कत परेशानी हुंदी सी। मैं ट्रांसपोर्ट वीरां नूं भी कहना चाहुंदा सानूं बहुत सारी अज ऑफर आईआं ने, जिहड़े साडे स्कूलां दीआं बसां देख रहे सी उन्होंने भी सानूं फोन कर करके कहा है तां कहिंदे लै लो साडे तों वी। और मैं ट्रांसपोर्ट वीरां नूं कहिंदा जिहड़े जिहड़े सानूं बसां प्रोवाइड कर सकदे ने कृपया करके सानूं प्रोवाइड करो। ये बहुत वड्डा आने वाले दिनों के अंदर लाहेवंद होगा। सरकार ने इस एजुटेशन बड़ा लंबा कर लिया है और उन्होंने लंबा किया, असं भी लंबा करने की तैयारी की हुई है। सो हमें बसा रहने वास्ते आ गई, सौन तौन का इंतजाम हो गया, ये परमानेंट इंतजाम कर दिया गया इतने दिल्ली सिख गुरुद्वारा मैनेजमेंट कमेटी वालों। मैं उम्मीद आ कि तुहानू ये दिल्ली सिख गुरुद्वारा मैनेजमेंट कमेटी का उपराला चंगा लगा होगा। दिल्ली सिख गुरुद्वारा मैनेजमेंट कमेटी वालों जो ये किसान भरावों वास्ते रैन बसेरे नाइट शैल्टर का एक प्रबंध किया गया है। आप जी को पता ही है कि पिछले 3-4 दिनों तो दिल्ली के अंदर बहुत मूसलाधार बारिश हो रही है और वह भी इन्नी खड़कती ठंड के इन्नी बारिश के करके अपने किसान भरावों बहुत तरीके दौंकड़ा आ रही थी, क्योंकि बहुत सारे योजे साढ़े वीर आए हुए हैं जिहड़े ट्रैक्टर ट्रालियां नहीं लैके आए, वो किसी ना किसी के नाल आए, उन्होंने मेन सेहतों देखते हुए और उन्होंने सहूलत वास्ते दिल्ली सिख गुरुद्वारा मैनेजमेंट कमेटी ने अपने गुरु हरकृष्ण पब्लिक स्कूलों दिनिया भी बसा से वो बसा दीटा क्ड के वे गद्दे लगा के कंबल लगा के आप जो किसानों वास्ते रैन बसेरे बनाए ने। आओ मैं तुम्हें अंदर दिखाना हाँ। तुसी यह देखो कि सब तो पहले नीचे जोड़ा है कारपेट बिछाया गया है, कारपेट के नाल उपर गद्दे ने, गद्दे के उपर वाइट कलर की चादर और कंबल दिए गए हैं। ये साड़िया जिन्हें भी बसा है सारिया एयरटाइट बसा ने ता जो किसानों किसी किस्म की भी जिन्ना मर्जी मीह नेरी आ जाए साढ़े किसी भी भरा ठंड के किसी तरीके की कोई कंप्लेन नहीं होनी चाहिए। किसानी मुद्दे लैके किसानों के केंद्र विचाले गलबात विज्ञान पहुँच अहम बैठक हुई। इस मौके दिल्ली सिख गुरुद्वारा प्रबंधक कमेटी के प्रधान मनजिंदर सिंह सिरसा से जनसकत्ता हरमीत सिंह कालका की अगवाई कमेटी वालों किसान जथेबंदियों की मांग से किसानों ने लंगर लिया गया। दिल्ली सिख गुरुद्वारा प्रबंधक कमेटी के प्रधान सरदार मनजिंदर सिंह सिरसा विज्ञान भवन विखे किसानों लई लंगर लेके पुजे। उन्होंने आप किसानों लंगर छकाउण की सेवा की। उन्होंने नाल दिल्ली कमेटी की सीनियर मीत प्रधान बीबी रणजीत कौर ते होर मैंबर भी मौजूद रहे। दिल्ली कमेटी प्रधान मनजिंदर सिंह सिरसा ने कहा कि किसान यूनियन की मांग उत्ते हर मीटिंग दौरान किसानों लई लंगर लेके आउंदे ने। उन्होंने कहा कि हुण बहुत लंबा समा हो चुका है किसानों सड़कों पर बैठे हुए, सरकार हर तरह के हथकंडे अपना के वेख चुकी है कि किसी तरीके किसानों पिछे किया जाए। तो हर मीटिंग पहुँचते हैं बड़ी उम्मीद नाल, बड़े आसमंद होकर पहुँचते हैं भी शायद इस मीटिंग से रस्ता निकल आए, शायद इस मीटिंग से रस्ता निकल आए। और असं तो यह भी अरदास करते हैं भी किसानों का जोड़ा है इस अंदोलन के अंदर जित हो जाए, तिने कानून रद्द हो जाए, असं तो यह भी अरदास करते कि गुरु साहब कृपा करन और यह मसला हल होए। अंदर वास्ते भी दाल सब्जी आ पुलाओ आ और सेविया। दिल्ली सिख गुरुद्वारा प्रबंधक कमेटी वालों अज भी विज्ञान भवन जी मीटिंग चल रही है और किसानों वास्ते और जो बाहर जिन्हें भी जर्नलिस्ट पत्रकार बैठे उन्होंने लंगर की सेवा की गई है। ये असी दाल प्रसादे सब्जी मिठिया सेविया चौल ए सारा कुछ लैके आंदा है। देखो असं तो उम्मीद करते हैं कि इन्हों का हल होना चाहिए, क्योंकि जो भी आई उम्मीद ला के आई थी कि मीटिंग का शायद कोई चंगा हल निकलेगा ताकि किसान अपने घर जान ताकि खुशी खुशी घर जान, क्योंकि मौसम भी बहुत खराब हो चुका है, बारिश ठंड सारा माहौल एकदम खराब होया है। दस दिए कि केंद्र सरकार ते किसान आगुआं विचाले लंघी 4 जनवरी हुई 7वें दौर की बैठक च भी दिल्ली सिख गुरुद्वारा प्रबंधक कमेटी के प्रधान मनजिंदर सिंह सिरसा और जनरल सकत्र हरमीत सिंह कालका लंगर लेके पहुंचे सन। कालका ने कहा कि दिल्ली कमेटी किसानों के नाल खड़ी है। देखो हर बार की तरह हर मीटिंग दे विच दिल्ली सिख गुरुद्वारा प्रबंधक कमेटी वालों किसान वीरां लई लंगर लिया जाता है, विज्ञान भवन मीटिंग हो रही है और क्योंकि जिस तरीके दे नाल किसान जथेबंदियां ने फैसला किया कि असीं सरकार दा अन्न नहीं छकना जल नहीं छकना उन्हां दी सेवा वास्ते इत्थे लंगर लिया गया ना। देखो अज उम्मीद तो है कि सरकारां नूं क्योंकि सरकारां शो कर रही है ने बार बार कि असीं इन्हां दीआं गल्लां कर सकते हैं और जिहड़ा टाइम दे रही है उम्मीद तो पूरी है कि कुछ ना कुछ मंगा अज होर मनिया जाए। बीते दिन दिल्ली सिख गुरुद्वारा प्रबंधक कमेटी वालों दिल्ली सिख गुरुद्वारा प्रबंधक कमेटी दीआं चोणां नूं लैके दिल्ली सिख गुरुद्वारा प्रबंधक कमेटी दे प्रधान मनजिंदर सिंह सिरसा ते जनसकत हरमीत सिंह कालका दी अगवाई गुरु हरकृष्ण नगर के निहालवे इलाके में इकत्रता की गई। इस वी दिल्ली सिख गुरुद्वारा प्रबंधक कमेटी के आगुओं ने दिल्ली कमेटी वालों किए जा रहे कार्यों की जानकारी साझी की। दिल्ली सिख गुरुद्वारा प्रबंधक कमेटी वालों दिल्ली कमेटी दी चोणों नूं लैके गुरु हरकृष्ण नगर के वार्ड नंबर 10 निहाल विहार च इकत्रता की गई, जिस दौरान दिल्ली कमेटी प्रधान मनजिंदर सिंह सिरसा, सीनियर मीत प्रधान बीबी रणजीत कौर, जनरल सकत्र हरमीत सिंह कालका, तख्त श्री हरिमंदर जी पटना साहिब कमेटी के प्रधान जथेदार अवतार सिंह हित ने शमूलियत की।
ਅਤੇ ਦਿੱਲੀ ਕਮੇਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਦਾ ਜ਼ਿਕਰ ਕੀਤਾ। ਇਸ ਮੌਕੇ ਸਥਾਨਕ ਮੈਂਬਰ ਸਵਰਨ ਸਿੰਘ ਬਰਾੜ ਨੇ ਕਮੇਟੀ ਆਗੂਆਂ ਨੂੰ ਜੀ ਆਇਆਂ ਨੂੰ ਕਿਹਾ, ਇਸ ਮੁਕਾਮ ਤੇ ਪਹੁੰਚਿਆ ਹੈ ਉਸ ਮੁਕਾਮ ਤੁਹਾਡੇ ਆਸ਼ੀਰਵਾਦ ਸਕੇ ਔਰ ਤੁਹਾਡੀ ਰੱਖੀ ਨਹੀਂ ਸਕੇ ਹੀ ਮੈਂ ਪਹੁੰਚ ਸਕਿਆ, ਵਰਨਾ ਮੇਰੀ ਹੈਸੀਅਤ ਨਹੀਂ ਹੈਗੀ ਸੀ ਇਸ ਇਲਾਕੇ ਚੋਂ ਜੋ ਤੁਸੀਂ ਮੈਨੂੰ ਜਿਤਾ ਕੇ ਭੇਜਿਆ ਔਰ ਇੰਨੇ ਵੱਡੇ ਪੱਧਰ 'ਤੇ ਜਿਤਾ ਕੇ ਭੇਜਿਆ, ਉਹੀ ਮੇਰੀ ਇੱਕ ਪਛਾਣ ਸੀ ਜਿਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜਨਰਲ ਸਕੱਤਰ ਰੂਪ ਸੇਵਾ ਦਿੱਤੀ। ਸਾਡੀ ਇੱਕ ਨੌਜਵਾਨਾਂ ਦੀ ਟੀਮ ਆ, ਅਸੀਂ ਅੱਜ ਤੱਕ ਮਿਹਨਤ ਕਰਦੇ ਪਏ ਹਾਂ। ਸਾਡਾ ਪਰਪਸ ਕੀ ਆ? ਸਾਡਾ ਪਰਪਸ ਕੋਈ ਚੁਣਾਵ ਲੜਾਈਆਂ ਜਿੱਤ ਕੇ ਚੁਣਾਵ ਜਿੱਤਣਾ ਹਾਰਨਾ ਨਹੀਂ ਹੈਗਾ। ਸਾਡਾ ਪਰਪਸ ਇਹ ਆ ਕਿ ਜਿਹੜੀ ਸਾਨੂੰ ਇਹ ਸੁਨਹਿਰਾ ਸਮਾਂ ਮਿਲਿਆ ਹੈ, ਦੇਸ਼ ਔਰ ਦੁਨੀਆ ਇਸ ਨੂੰ ਯਾਦ ਰੱਖੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਇਹ ਕੌਮ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ। ਇਹ ਜਥੇਬੰਦੀ ਦੀ ਤਾਕਤ ਇੰਨੀ ਦਿਖਣੀ ਚਾਹੀਦੀ ਆ, ਇੱਕ ਸਧਾਰਨ ਸਿੱਖ ਦੇ ਕੋਲ ਉਸ ਤਾਕਤ ਦੀ ਸਿੱਧਾ ਫਾਇਦਾ ਮਿਲੇ। ਇਹ ਅਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕਰਕੇ ਦਿਖਾਇਆ ਹੈ। ਅੱਜ ਤੋਂ ਪਹਿਲਾਂ ਜਦੋਂ ਤੁਸੀਂ ਥਾਣੇ ਜਾਂਦੇ ਸੀ ਨਾ, ਤੇ ਸਾਰਾ ਪਰਿਵਾਰ ਦੇ 10 ਲੋਕ ਹੋਰ ਇਕੱਠੇ ਕਰਕੇ ਜਾਂਦੇ ਸੀ, ਡਰ ਲੱਗਦਾ ਸੀ ਪੁਲਿਸ ਸਟੇਸ਼ਨ ਨੂੰ ਬੁਲਾ ਰਿਹਾ। ਅੱਜ ਕੱਲ੍ਹ ਜਿਹੜਾ SHO ਬੁਲਾਉਂਦਾ ਹੈ ਨਾ, ਜਦੋਂ ਸਿੱਖ ਨੂੰ ਬੁਲਾਉਂਦਾ ਹੈ, ਹੁਣ SHO ਨੂੰ ਡਰ ਲੱਗਦਾ ਕਿ ਮੈਂ ਸਿੱਖ ਨੂੰ ਬੁਲਾ ਰਿਹਾ। ਮੈਂ ਠੀਕ ਕਹਿ ਰਿਹਾ, ਗਲਤ ਕਹਿ ਰਿਹਾ? ਪੂਰੇ ਦੇਸ਼ ਅੰਦਰ ਕੋਈ ਹਿੰਮਤ ਹੈ ਤੁਹਾਡੇ ਵੱਲ ਵੇਖ ਲਵੇ? ਜਿਹੜੇ ਲੋਕ ਸੱਤਾ ਲੱਭ ਰਹੇ, ਕਿਉਂ ਲੱਭ ਰਹੇ ਨੇ? ਇਹਨਾਂ ਲੋਕਾਂ ਨੇ ਆਪਣੀਆਂ ਇਹਨਾਂ ਸੱਤਾਵਾਂ ਲੈ ਕੇ ਟੈਂਡਰ ਲਏ ਨੇ, ਕਾਰੋਬਾਰ ਲਏ ਨੇ। ਕਾਂਗਰਸ ਦੀ ਦਿੱਲੀ 'ਚ ਸਰਕਾਰ ਸੀ, ਦੇਸ਼ ਅੰਦਰ ਔਰ ਦਿੱਲੀ ਅੰਦਰ ਇਹਨਾਂ ਲੋਕਾਂ ਦੇ ਹਾਲ ਕੀ ਸੀਗੇ ਯਾਦ ਕਰ ਲਓ। ਤੁਸੀਂ ਬਹੁਤ ਸਾਰੇ ਗਏ ਸੀ, ਮੈਨੂੰ ਚਿਹਰੇ ਯਾਦ ਨੇ, ਉਹ ਮੈਮੋਰੀਅਲ ਤੇ ਗਏ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਮੈਮੋਰੀਅਲ ਤੇ ਪੌੜੀਆਂ 'ਚ ਪੈਰਾਂ 'ਚ ਬੈਠੇ ਸੀ ਪ੍ਰਧਾਨ ਸਾਹਿਬ। ਮੈਂ ਠੀਕ ਕਹਿ ਰਿਹਾ, ਗਲਤ ਕਹਿ ਰਿਹਾ? ਇਹਨਾਂ ਦੀ ਹੈਸੀਅਤ ਉਕਰਾ ਦਿੰਦੀ ਸੀ ਕਿਉਂਕਿ ਇੱਕ ਟੈਂਡਰਾਂ 'ਚ ਵਿਕਦੇ ਸੀ, ਉਹਨੇ ਰਾਹੁਲ ਗਾਂਧੀ ਨੇ ਆਪਣੇ ਪੈਰਾਂ 'ਚ ਬਿਠਾਇਆ ਸੀ ਪੌੜੀਆਂ 'ਚ। ਇਹ ਇਹਨਾਂ ਨੇ ਦਿੱਲੀ ਕਮੇਟੀ ਦੀ ਔਕਾਤ ਖੜੀ ਕਰ ਦਿੱਤੀ ਸੀ, ਔਰ ਅੱਜ ਤੁਸੀਂ ਜਾ ਕੇ ਦੇਖੋ ਦਿੱਲੀ ਕਮੇਟੀ ਇੱਕ ਨਾ ਇੱਕ ਸਰਕਾਰ ਦੀ ਖੜਕਾ ਦਿੰਦੀ ਆ, ਸਰਕਾਰ ਨੂੰ ਝੁਕਣਾ ਪੈਂਦਾ, ਦਿੱਲੀ ਕਮੇਟੀ ਨਹੀਂ ਝੁਕਦੀ, ਅੱਜ ਦਿੱਲੀ ਕਮੇਟੀ ਨੂੰ ਝੁਕਦੀ। ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ, ਅੱਜ ਇਹ ਤਾਕਤ ਮਿਲੀ ਆ ਤੁਹਾਨੂੰ, ਅੱਜ ਇਹ ਤਾਕਤ ਐਸੀ ਆ ਕਿ ਜੇ ਅੱਜ ਉਹ ਕਹਿੰਦੇ ਨੇ ਬਾਜਪੁਰ ਅੰਦਰ ਕਿ ਸਿਰਸਾ ਜੀ ਬਾਜਪੁਰ ਉਹ ਮੈਨੂੰ ਨਹੀਂ ਬੁਲਾਉਂਦੇ, ਉਹ ਦਿੱਲੀ ਕਮੇਟੀ ਨੂੰ ਬੁਲਾਉਂਦੇ। ਔਰ ਦਿੱਲੀ ਕਮੇਟੀ ਅਗਰ ਬਾਜਪੁਰ ਵੀ ਜਾਂਦੀ ਆ ਤੇ 10,000 ਸਿੱਖਾਂ ਦਾ ਕੋਈ ਰਸਤਾ ਨਹੀਂ ਰੋਕ ਸਕਦਾ, ਤੁਹਾਡੇ ਸਾਹਮਣੇ ਬੜਕਾ ਮਾਰਦਾ ਸਿੱਖ ਦਿੱਲੀ ਤੱਕ ਪਹੁੰਚਦਾ ਹੈ, ਕਿਉਂਕਿ ਦਿੱਲੀ ਕਮੇਟੀ ਉਹਦੇ ਨਾਲ ਖੜੀ ਹੈ। ਤਾਕਤ ਤੁਹਾਡੀ ਆ, ਅਸੀਂ ਇਸ ਤਾਕਤ ਨੂੰ ਬਲਵਾਨ ਕੀਤਾ ਹੈ, ਉੱਥੇ ਇਸਤੇਮਾਲ ਕੀਤਾ ਜਿੱਥੇ ਦੀ ਲੋੜ ਸੀ। ਦਿੱਲੀ ਕਮੇਟੀ 50 ਸਾਲਾਂ 'ਚ ਉਹ ਨਹੀਂ ਕਰ ਸਕਿਆ ਜੋ ਅਸੀਂ 2 ਸਾਲਾਂ 'ਚ ਕਰਕੇ ਦਿਖਾਇਆ ਹੈ। ਇਹ ਇਕੱਲੀ ਅਸੀਂ ਹੁਣ ਤੱਕ ਦੀ ਕਮੇਟੀ ਆ, ਪਿਛਲੇ 10 ਮਹੀਨਿਆਂ 'ਚ ਸਕੂਲਾਂ ਨੂੰ ਚਲਾਉਣ ਵਾਸਤੇ, ਸਕੂਲਾਂ ਦੇ ਪ੍ਰਬੰਧ ਨੂੰ ਸੁਚਾਰੂ ਕਰਨ ਵਾਸਤੇ 35 ਕਰੋੜ ਰੁਪਇਆ ਹੁਣ ਤੱਕ ਖਾਲੀ 10 ਮਹੀਨਿਆਂ 'ਚ ਦੇ ਚੁੱਕੇ ਹਾਂ। 35 ਕਰੋੜ ਰੁਪਇਆ ਸਕੂਲਾਂ ਨੂੰ ਚਲਾਉਣ ਵਾਸਤੇ ਇਹ ਪ੍ਰਬੰਧ ਨੇ। ਅਸੀਂ ਚੌਕੀਦਾਰ ਵਾਂਗੂ ਖੜੇ ਹਾਂ, ਚੋਰਾਂ ਨੂੰ ਭਜਾਇਆ ਹੈ, ਚੋਰ ਦੁਬਾਰਾ ਵੜਨ ਵੀ ਨਹੀਂ ਦਿਆਂਗੇ, ਸਿਰ ਉੱਤਰ ਜੂਗਾ ਪਰ ਚੋਰਾਂ ਨੂੰ ਗੁਰਦੁਆਰੇ 'ਚ ਨਹੀਂ ਵੜਨ ਦਿਆਂਗੇ, ਇਹ ਵੀ ਸਾਡਾ ਵਾਅਦਾ ਹੈ। ਸੱਜਣ ਕੁਮਾਰ ਦਾ ਕੇਸ ਲੜਿਆ, ਅੱਜ ਉਹ ਜੇਲ੍ਹ 'ਚ ਛੱਡ ਕੇ ਆਏ। ਕਮਲਨਾਥ ਦਾ ਕੇਸ 35 ਸਾਲ ਬਾਅਦ, ਮੈਂ ਦੱਸਣਾ ਚਾਹੁੰਦਾ ਜੀ, 35 ਸਾਲ ਬਾਅਦ ਉਹ ਬੰਦ ਪਿਆ ਕੇਸ ਅਸੀਂ ਖੁਲਵਾਇਆ ਹੈ, ਖਬਰਾਂ ਨਹੀਂ ਬਣਾਉਣੀਆਂ ਸੀ, ਇਸ ਕਰਕੇ ਲੜਾਈ ਲੜੀ। 35 ਸਾਲ ਬਾਅਦ ਕਮਲ ਸਾਹਿਬ ਦੇ ਕੇਸ ਖੁਲਵਾ ਕੇ ਅੱਜ ਉਸਦੇ ਮੁਕਦਮੇ ਦਰਜ ਹੋਏ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਅੱਜ IAS IPS ਬਣਾਉਣ ਜਾ ਰਹੀ ਹੈ। ਅਸੀਂ ਇੱਕ ਨਵਾਂ ਕੰਮ ਕੀਤਾ ਹੈ ਕਿ ਜਿਹੜਾ ਸਮਝਦਾਰ ਬੱਚਾ ਹੈ, ਜਿਹ 'ਚ ਕਪੈਸਿਟੀ ਹੈ ਪੜ੍ਹਨ ਦੀ, ਅਸੀਂ ਬੱਚੇ ਅਡੋਪਟ ਕੀਤਾ ਹੈ, ਅੱਜ ਉਹ ਬੱਚਾ ਪ੍ਰੀਲਿਮਸ ਪਾਸ ਕਰ ਚੁੱਕਿਆ ਹੈ, ਪ੍ਰੀਲਿਮਸ ਦੇ ਐਗਜ਼ਾਮ ਪਾਸ ਕਰ ਚੁੱਕਿਆ ਹੈ। ਤੁਸੀਂ ਦੇਖੋਗੇ ਸਾਲ ਬਾਅਦ ਦਿੱਲੀ ਕਮੇਟੀ IAS ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਊਗੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸੰਸਥਾ, ਸਭ ਤੋਂ ਪਹਿਲੇ ਸਾਡਾ ਫਰਜ਼ ਹੀ ਬਣਦਾ ਹੈ ਕਿ ਆਪਾਂ ਸੇਵਾ ਕਰਨੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੋਰੋਨਾ ਦੇ ਵਿੱਚ ਜਦੋਂ ਲੋਕ ਆਪਣੇ ਘਰੋਂ ਘਰ ਹੀ ਬੈਠੇ ਹੋਏ ਸੀ, ਕੋਈ ਘਰੋਂ ਬਾਹਰ ਨਿਕਲਦਾ ਨਹੀਂ ਸੀ, ਤੇ ਸਭ ਤੋਂ ਪਹਿਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਪ੍ਰਧਾਨ ਸਾਹਿਬ ਸਾਰੇ ਅਸੀਂ ਸੜਕਾਂ ਉੱਪਰ ਸੀ। ਜਿੱਥੇ ਕਿਧਰੇ ਲੋੜ ਪਈ ਹੈ, ਅਸੀਂ ਨਹੀਂ ਦੇਖੀ ਜਾਤ ਪਾਤ, ਅਸੀਂ ਨਹੀਂ ਦੇਖਿਆ ਕੋਈ ਕਿਹੜੇ ਧਰਮ ਦਾ, ਉੱਥੇ ਜਾ ਕੇ ਸੇਵਾ ਕੀਤੀ ਹੈ। ਜਿਹੜੇ ਅੱਜ ਉਲਟੀ ਸਿੱਧੇ ਬਿਆਨ ਦਿੰਦੇ ਨੇ, ਕੋਈ ਤੁਹਾਨੂੰ ਨਜ਼ਰ ਵੀ ਨਹੀਂ ਆਇਆ ਹੋਏਗਾ, ਕਿਉਂਕਿ ਤੁਸੀਂ ਸਾਰੇ ਹੀ ਮੀਡੀਆ ਵੀ ਦੇਖਦੇ ਹੋ ਤੇ TV ਵੀ ਦੇਖਦੇ ਹੋ, ਸਾਰੇ ਸਮਝਦਾਰ ਹੋ। ਔਰ ਬਾਲਾ ਪ੍ਰੀਤਮ ਦਵਾਖਾਨਾ, ਜੋ ਕਿ ਸਸਤੀਆਂ ਦਵਾਈਆਂ, ਬੰਗਲਾ ਸਾਹਿਬ, ਨਾਨਕ ਪਿਆਓ, ਹੁਣ ਹਰ ਇਲਾਕੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖੋਲ੍ਹਿਆ ਜਾਏ, ਜਿੱਥੇ ਦਵਾਈਆਂ ਬਿਲਕੁਲ ਨੋ ਪ੍ਰੋਫਿਟ ਨੋ ਲੋਸ ਦਿੱਤੀਆਂ ਜਾਂਦੀਆਂ, ਉਹ ਵੀ ਕਿਹਦਾ ਕੰਮ ਹੈ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈ। ਹੁਣ ਤੁਸੀਂ ਦੇਖੋਗੇ ਕਿ ਬਾਰਡਰ 'ਤੇ ਜਾਓ, ਤੁਹਾਨੂੰ ਸਭ ਤੋਂ ਵੱਡਾ ਪਹਿਲਾ ਸਟਾਲ ਨਜ਼ਰ ਆਏਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜਾ ਸਟੇਜ ਦੇ ਕੋਲ ਲੱਗਾ ਕੁੰਗਲੀ ਬਾਰਡਰ 'ਤੇ। ਉੱਥੇ ਹਰ ਤਰੀਕੇ ਦੀ ਮਦਦ ਕੀਤੀ ਜਾ ਰਹੀ ਹੈ, ਲੰਗਰਾਂ ਦੇ ਨਾਲ ਨਾਲ ਦਵਾਈਆਂ ਦਾ ਲੰਗਰ ਵੀ ਲੱਗਾ ਉੱਥੇ, ਗਰਮ ਬਿਸਤਰੇ ਔਰ ਹੁਣ ਤੇ ਦੇਸੀ ਗੀਜ਼ਰ, ਜੋ ਵੀ ਉੱਥੇ ਲੋੜੀਂਦਾ ਚੀਜ਼ ਹੈ ਉਹ ਉੱਥੇ ਪਹੁੰਚਾਈ ਜਾ ਰਹੀ ਹੈ। ਇਸੇ ਤਰੀਕੇ ਨਾਲ ਕੁੰਡਲੀ ਬਾਰਡਰ ਦੇ ਨਾਲ ਨਾਲ
गाजीपुर बॉर्डर से भी और टीकरी बॉर्डर से भी जिसे भी कोई लोड़ है उसे सब तो पहले अगे बस चढ़ के काम किया जा रहा है। और मैं खासकर अपन भैनों कहना चाहवागी कि आप माई भागो के वारस हाँ तो असी सारिया ने श्रोमणी अकाली दल जो कि 100 साल पुरानी जथेबंदी है और शहीदा की जथेबंदी है तुसी सारे ने उन्होंने नाल चलना है। और एक मैं थानू यह कहना चाहवागी कि सब तो ज़्यादा असं बचना है जेडे एहसान फरामोश लोग ने। श्रोमणी अकाली दल ने बड़े बड़े लोगों को बहुत कुछ दिता लेकिन अज वो दूसरे पास जाके पुठियां गल्लां करते हैं जेड़ा एक का नहीं होया दूसरे का कभी नहीं हो सकता इस गल्ल तुसी अपने दिमाग बिठा लो। तो तुसी सारे ने श्रोमणी अकाली दल का साथ देना है और इधर के मैंबर सरदार स्वरण सिंह बराड़ जी जो कि तुहाडे लई काम भी करते ने सेवा भी करते ने ते आज तुसी सारे उन्हां दे एक सद्दे ते इकट्ठे भी होए हो ते सारियां नूं मैं इन्नी ही बेनती करांगी कि श्रोमणी अकाली दल हमेशा तुहाडे नाल खड़ा है और हमेशा खड़ा रहेगा जदों भी कोई सिक्खां ते पीड़ पईए ते हमेशा श्रोमणी अकाली दल ने साथ दित्ता है। अज असीं दिल्ली सिख गुरद्वारा प्रबंधक कमेटी दीआं चोणां बारे गल करन इत्थे आए जिस तरीके दे नाल तुहाडे लोकां दा जोश देखिया वाकई इस गल की खुशी होंगी है कि जब कोई काम कर निकली और लोगों का जोश मिले और उन्होंने किए कामों जितने शलाघा की जाए मैं समझदा कि दिल्ली सिख गुरद्वारा प्रबंधक कमेटी दिड़िया चोणा 2013 के हुई उन्होंने एक इतिहास लिखा से उन्होंने इतिहास लिखा खास तौर पर मैं इस इलाके की गल कर सकता कि अपने आप को शहनशाह कमाण वाली अपने आप को दिल्ली का बादशाह कहलवाण वाली का जे मूँह भनिया तो तुम संगत ने भनिया क्योंकि मैं दिन बड़ी अच्छी तरीके गल याद है कि जब इस निहाल वैल की गल करते होंगे जी सरना साहब हिल साहब तो वाकई उन्होंने जबान के उत्ते सब तो पहला एक गाल निकलती सी और फिर कहें उत्थे की गल छो उत्ते विकाओ वोटे जब वोटा आन तद देख लागे ये उन्होंने दिमाग की एक मानसिक सोच सी जिदे करके अज वाकई संगत ने उन्होंने इस रियासत तो बहर करता और राजनीति तो बहर करके अज घर दोनों भरा बैठे हैं। अज तुम देखते हो कि किसी न किसी बंदे घेर के लिया के जिस वक्त प्रेस कॉन्फ्रेंस करते हैं असं उन्होंने ज्वाइनिंग करा रहे हैं मगर इतफाक आपस ही नहीं बनता कि किस मुद्दे के उत्ते असं प्रेस कॉन्फ्रेंस करनी है एक भरा एक माइक खिंचता है दूजा भरा दूजा माइक खिंचता है क्योंकि ना कोई नीति है पर नीति ता नहीं बन सकी अज तक उन्होंने क्योंकि उन्होंने नीयत साफ नहीं है। सो मैं समझदा कि जिस तरीके दे नाल उस इलाके नूं उन्होंने दुत्कार के रखा सी तुसी लोगों ने उस तो बाद उन्होंने लत मार के इतों भजाया और सरदार मनजिंदर सिंह सिरसा नूं इतों जद तुसी जित हासिल कराई उस तो बाद 2017 दे विच साडे कैंडीडेट सरदार सुरेंद्र सिंह जी बराड़ साहब का तुसी जिस तरीके दे नाल उन्होंने जिता के भेजो और इस इलाके दे विच जिते सेवा पिछले 4 साल तो लगातार इस इलाके सेवावां भी हो रही हैं क्योंकि एक मिलजुल के एक टीम वर्क है जिस तरीके दे नाल पार्टी दफ्तर बह के काम करती है उन्होंने मैंबर इलाकों से बैठ के काम करते हैं एक टीम वर्क होंगे और इस करोना की महामारी ने दसता कि किस तरीके दे नाल जो नीतियाँ गुरुद्वारा प्रबंधक कमेटी के दफ्तर बह के बनाई गई उन्होंने साढ़े एक एक मैंबर ने इंप्लीमेंट किया अपने इलाकों के जाके जिस तरीके दे नाल रसद वंडी गई जिस तरीके दे नाल उन्हां नूं बनाया हुआ राशन पहुँचाया गया लंगर पानी पहुँचाया गया और बड़े वड्डे पद्धर के उत्ते उस तो बाद जिहड़ी मैडिकल फैसिलिटीज़ शुरू हुई बाला प्रीतम दवाखाना खोला गया उस तो बाद डायलिसिस सेंटर दीआं गल्लां कीतीआं गईआं। एक गल मैं जरूर कहांगा कि जिहड़ी तुसीं बेनती रखी है कि बाला प्रीतम दवाखाना नूं इस इलाके दी खोलण विच साडी पहले तो ही इहदे उत्ते प्रोग्राम बन रहा है और इस इलाके का लगते हुए 3-4 इलाकों के सेंटर एक ऐसा दवाखाना खोलिया जाए जिहड़ा तुहानूं 2-4 किलोमीटर के बीच ही जाना पवे 40 किलोमीटर दूर ना जाना पवे। तो अज बहुत खुशी इस गल की हुई है कि मैं मीटिंग में आया तो बड़े बड़े अच्छे बंदे आके लड़े भी किसी ने कहता बोतलों वोटा मिल दी किसी ने कहता पैसा मिल दिया लेकिन वो सारे गल्ला तोड़ दिखाया जो सरदार मनजिंदर सिंह सरसा से खड़ा होया और वो बंदा है ऐसे तक भेजा कि लगातार कि दिल्ली का हीरो होने वाला बंदा अपने आप में सिखों का शहनशाह होने वाला बंदा अज जमानत करा के बैठा 3 बारी घर बैठा
ਮੁੜ ਕੇ ਕਿਸੇ ਨੂੰ ਮੁੜਦਾ ਕੋਈ ਪੁੱਛਦਾ ਇਹਨਾਂ ਨੂੰ ਨਹੀਂ ਪੁੱਛਦਾ ਤੇ ਅੱਜ ਪਾਰਟੀਆਂ ਤੁਰੀਆਂ ਫਿਰਦੀਆਂ ਕਈ ਜਿਹੜਾ ਮੂੰਹ ਟੁੱਕਦਾ ਹੈ ਉਹ ਗੱਲ ਕਰਦਾ ਮੂੰਹ ਟੋਲ ਸ਼ਕਲ ਵੀ ਦੇਖਣ ਨੂੰ ਨਹੀਂ ਹੁੰਦੀ ਵੀ ਜਿਹੜਾ ਕਰੋਨਾ ਤਜਾ ਸਿਸਟਮ ਆਇਆ ਸਾਰੇ ਦੇਸ਼ ਵਿੱਚ ਦੁਨੀਆਂ 'ਚ ਆ ਗਿਆ ਕਿੰਨੀ ਕੁ ਬਰਬਾਦੀ ਹੋਈ ਇਹਦੇ ਵਿੱਚ ਹਰ ਬੰਦਾ ਘਰ ਬਹਿ ਕੇ ਤੇ ਪਾਰਟੀ 'ਚ ਬਹਿ ਕੇ ਤੇ ਕੋਨੇ 'ਚ ਬਹਿ ਕੇ ਇਹ ਕੀ ਆ ਸਰਦਾ ਹੈ ਭੁੱਖ ਜਿਹਾ ਇਹਨਾਂ ਦਾ ਕੋਲ ਅਮਲਾ ਕਰਦਾ 40 ਕਰੋੜ ਰੁਪਇਆ ਇਕੱਠਾ ਕੀਤਾ ਇਹਨੂੰ ਸਟੇਜ 'ਚ ਖਲੋ ਗਏ 40 ਕਰੋੜ ਰੁਪਇਆ ਲੋਕਾਂ ਦੇ ਘਰ ਵਸਾਏ ਲੋਕਾਂ ਨੂੰ ਤਨਖਾਹਾਂ ਦਿੱਤੀਆਂ ਕਮੇਟੀਆਂ ਚੱਲ ਰਹੀ ਆ ਸਟਾਫ ਨੂੰ ਤਨਖਾਹ ਦਿੱਤੀ ਤੇ ਲੰਗਰ ਚਲਾ ਕੇ ਦਿੱਲੀ ਨਹੀਂ ਗਲੀ ਵਰਲਡਵਾਈਡ ਕਰਦਾ ਦੁਨੀਆਂ ਨੂੰ ਪਤਾ ਲੱਗ ਗਿਆ ਵੀ ਇੱਕੋ ਹੀ ਕੌਮ ਆ ਲੰਗਰ ਖਵਾ ਹੀ ਸਕਦੇ ਕਿਹਨੇ ਕੀਤਾ ਇਹ ਕਮੇਟੀ ਸਾਡੀ ਨੇ ਕੀਤਾ ਦਿੱਲੀ ਗੁਰਦੁਆਰਾ ਕਮੇਟੀ ਨੇ ਜਿਹੜੇ ਕਮੇਟੀ ਨੂੰ ਭੰਡੀ ਜਾਂਦੇ ਘਰ ਬਹਿ ਕੇ ਮੇਰਾ ਖਰ ਫਿਰਾ ਗੱਲ ਤੋਂ ਜਾਗੋ ਆ ਗਿਆ ਗਈ ਕਖਰੀ ਨਹੀਂ ਤੂੰ ਇਹ ਸਾਰਾ ਲੈਣਾ ਸਵਾਲ ਨਹੀਂ ਬੜ ਪਿੱਛੇ ਇਹ ਜਿਹੜਾ ਬੰਦੜਾ ਮੂੰਹ ਕਾਲਾ ਕਰਕੇ ਬਾਹਰ ਕਰਦਾ ਰਿਹਾ ਕੰਮ ਦੇ ਵਿੱਚੋਂ ਤੇਰੀ ਹਿੰਮਤ ਕਿਦਾਂ ਪਈ ਤੈਨੂੰ ਲਾ ਕੇ ਬਣਦੀ ਅੱਖਾਂ ਖੋਲੋ ਪਛਾਣੋ ਪਾਰਟੀ ਨੂੰ ਪਛਾਣੋ ਪਾਰਟੀ ਨੂੰ ਇਸ ਕਰਕੇ ਇਹਨਾਂ ਨੂੰ ਛੱਡੋ ਤੇ ਜਿਹੜੀ ਤੁਸੀਂ ਵੋਟ ਅਕਾਲੀ ਦਲ ਨੂੰ ਪਾਉਣੀ ਇਹ ਵੋਟ ਪੈਣੀ ਆ ਭਾਈ ਲਕਸ਼ਮਣ ਸਿੰਘ ਸ਼ਹੀਦ ਨੂੰ ਇਹ ਵੋਟ ਪੈਣੀ ਭਾਈ ਗਰੀਬ ਸਿੰਘ ਨੂੰ ਨਮਸਕਾਰ ਕਰੋ ਇਸ ਪਾਰਟੀ ਨੂੰ ਜਿੰਦਾਬਾਦ ਇਨਕਲਾਬ ਕਹਿ ਕੇ ਵੋਟਾਂ ਪਾਓ ਤਾਂ ਕਿ ਪਾਰਟੀ ਜਾਣ ਦਾ ਲੀਡਰ ਤਗੇ ਤੋਂ ਤਗੇ ਲੀਡਰ ਹੋ ਕੇ ਇਸ ਪਾਰਟੀ ਦੀ ਸੇਵਾ ਕਰਕੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਕੇ ਆਪਾਂ ਕੌਮ ਦੇ ਦੇਸ਼ ਦੀ ਸੇਵਾ ਕਰਕੇ ਆਪਣਾ ਜਨ ਸੇਵਾ ਕਰੀਏ ਗੁਰਦੁਆਰਾ ਬਾਲਾ ਸਾਹਿਬ ਵਿਖੇ ਬਣ ਰਹੇ ਹਸਪਤਾਲ ਦੇ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਭੋਗਲ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਨਾ ਭਰਾ ਹਸਪਤਾਲ ਮਾਮਲੇ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਹਨ ਉਹਨਾਂ ਕਿਹਾ ਕਿ ਸਰਨਾ ਭਰਾ ਗੁਰਦੁਆਰਾ ਬਾਲਾ ਸਾਹਿਬ ਦੇ ਹਸਪਤਾਲ ਦੇ ਇਲਾਜ ਲਈ 10 ਜਨਵਰੀ ਨੂੰ ਅਰਦਾਸ ਕਰਨ ਦੀ ਗੱਲ ਆਖ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ ਕਿਉਂਕਿ ਹਸਪਤਾਲ ਦਾ ਕੰਮ 2019 ਤੋਂ ਚੱਲ ਰਿਹਾ ਹੈ ਗੁਰਦੁਆਰਾ ਬਾਲਾ ਸਾਹਿਬ ਵਿਖੇ ਬਣ ਰਹੇ ਹਸਪਤਾਲ ਦੇ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਭੋਗਲ ਨੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਰਨਾ ਭਰਾ ਹਸਪਤਾਲ ਦੇ ਮਾਮਲੇ ਵਿੱਚ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਨੇ ਉਹਨਾਂ ਕਿਹਾ ਕਿ ਗੁਰਦੁਆਰਾ ਬਾਲਾ ਸਾਹਿਬ ਵਿਖੇ ਹਸਪਤਾਲ ਅਗਰ ਨਹੀਂ ਬਣ ਸਕਿਆ ਤਾਂ ਉਸਦੇ ਅਸਲੀ ਕਸੂਰਵਾਰ ਸਰਨੇ ਭਰਾ ਨੇ ਜਿਨ੍ਹਾਂ ਨੇ ਹਸਪਤਾਲ ਨੂੰ ਨਿੱਜੀ ਹੱਥਾਂ ਵਿੱਚ ਸੌਂਪ ਕੇ ਸੰਗਤ ਨਾਲ ਵੱਡਾ ਧਰੋਹ ਕੀਤਾ ਇਸ ਦੇ ਸਿੱਟੇ ਵਜੋਂ ਹਸਪਤਾਲ ਦੀ ਬਿਲਡਿੰਗ ਵੀ ਖੰਡਰ ਵਿੱਚ ਤਬਦੀਲ ਹੋ ਗਈ ਸੀ ਭੋਗਲ ਨੇ ਕਿਹਾ ਕਿ ਅਸੀਂ ਦਿੱਲੀ ਦੀ ਸੰਗਤ ਨਾਲ ਵਾਅਦਾ ਕੀਤਾ ਸੀ ਕਿ ਸਾਨੂੰ ਸੇਵਾ ਮਿਲਣ ਉੱਤੇ ਅਸੀਂ ਹਸਪਤਾਲ ਨੂੰ ਸ਼ੁਰੂ ਕਰਾਂਗੇ ਅਤੇ ਜਦੋਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਅਤੇ ਹਰਮੀਤ ਸਿੰਘ ਕਾਲਕਾ ਦੀ ਕਮੇਟੀ ਨੂੰ ਸੇਵਾ ਮਿਲੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਰਕਾਬਗੰਜ ਸਾਹਿਬ ਅਤੇ ਫਿਰ ਬਾਲਾ ਸਾਹਿਬ ਵਿਖੇ ਅਰਦਾਸ ਕਰਕੇ ਹਸਪਤਾਲ ਦਾ ਕੰਮ ਬਾਬਾ ਬਚਨ ਸਿੰਘ ਬਾਬਾ ਮਹਿੰਦਰ ਸਿੰਘ ਦੇ ਪਾਸੋਂ ਸ਼ੁਰੂ ਕਰਵਾਇਆ ਉਹਨਾਂ ਕਿਹਾ ਕਿ ਕੋਰੋਨਾ ਦੇ ਚੱਲਦੇ ਕੰਮ ਮੱਧਮ ਗਤੀ ਨਾਲ ਸ਼ੁਰੂ ਹੋਇਆ ਪਰ ਹੁਣ ਤੇਜ਼ੀ ਨਾਲ ਕੰਮ ਹੋ ਰਿਹਾ ਹੈ ਅਤੇ ਪਹਿਲੇ ਪੜਾਉ ਦਾ ਕੰਮ ਜਲਦੀ ਪੂਰਾ ਕਰ ਲਿਆ ਜਾਵੇਗਾ ਗੁਰੂ ਹਰਕਿਸ਼ਨ ਹਸਪੀਟਲ ਬਾਲਾ ਸਾਹਿਬ ਦਾ ਜੋ ਮੁੱਦਾ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਹੁਣ ਫਿਰ ਉਠਾ ਦਿੱਤਾ ਹੈ ਉਹ ਕਹਿੰਦੇ ਹਨ ਕਿ ਮੈਂ ਅਰਦਾਸ ਕਰਨ ਵਾਸਤੇ 10 ਜਨਵਰੀ ਨੂੰ ਗੁਰਦੁਆਰਾ ਬਾਲਾ ਸਾਹਿਬ ਜਾਵਾਂਗਾ ਪਰਮਜੀਤ ਸਿੰਘ ਸਰਨਾ ਦਾ ਜੋ ਦਿਮਾਗ ਹੈ ਉਹ ਸਹੀ ਕੰਮ ਨਹੀਂ ਕਰ ਰਿਹਾ ਇਹ ਗੱਲ ਮੀਡੀਆ ਨੂੰ ਵੀ ਪਤਾ ਹੈ ਕਿ ਜਦ ਗੁਰੂ ਨਾਨਕ ਦੇਵ ਮਹਾਰਾਜ ਦਾ 550 ਸਾਲਾ ਪ੍ਰਕਾਸ਼ ਗੁਰਪੁਰਬ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰ ਮਨਜਿੰਦਰ ਸਿੰਘ ਸਰਸਾ ਜਨਰਲ ਸਕੱਤਰ ਸਰ ਹਰਮੀਤ ਸਿੰਘ ਕਾਲਕਾ ਅਤੇ ਨਾਲ ਸਾਰੇ ਮੈਂਬਰ ਜੋ ਸੀ ਇੱਕ ਜਨਰਲ ਹਾਊਸ ਦੀ ਮੀਟਿੰਗ ਬੁਲਾਈ ਗਈ ਸੀ ਜਿਹਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਹੋਸਪਿਟਲ ਦੀ ਜੋ ਕਾਰ ਸੇਵਾ ਹੈ ਉਹ ਬਾਬਾ ਬਚਨ ਸਿੰਘ ਜੀ ਨੂੰ ਦਿੱਤੀ ਜਾਏਗੀ 13 ਜਨਵਰੀ ਜਿਹੜੀ ਪਿੱਛੇ ਗਈ ਹੈ 2019 ਵਿੱਚ ਉਸ ਟਾਈਮ ਜਨਵਰੀ 13 ਨੂੰ ਕੰਮ ਸ਼ੁਰੂ ਹੋਇਆ ਮਾਰਚ ਦੇ ਵਿੱਚ ਕਰੋਨਾ ਮਹਾਮਾਰੀ ਆ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਕਡਾਊਨ ਲਗਾ ਦਿੱਤਾ ਅਤੇ ਜਿਹੜਾ ਕੰਮ ਉਸ ਟਾਈਮ ਚੱਲਿਆ ਸੀ ਸਫਾਈ ਉਹਦੇ ਅੰਦਰ ਜੋ ਪਾਣੀ ਭਰ ਗਿਆ ਸੀ ਉਹ ਨਿਕਾਲਣ ਵਿੱਚ ਟਾਈਮ ਲੱਗ ਗਿਆ ਉਸ ਤੋਂ ਬਾਅਦ ਕੰਮ ਬੰਦ ਹੋ ਗਿਆ ਕਿਉਂਕਿ ਜਿਹੜੀ ਲੇਬਰ ਸੀ ਉਹ ਵਾਪਸ ਯੂਪੀ ਵਿੱਚ ਚਲੀ ਗਈ ਕੋਈ ਮੱਧਿਆ ਪ੍ਰਦੇਸ਼ ਵਿੱਚ ਚਲੀ ਗਈ ਅਤੇ ਕੰਮ ਰੁਕ ਗਿਆ ਹੁਣ ਕੰਮ ਉਹਦਾ ਚਾਲੂ ਹੈ ਪਰਮਜੀਤ ਸਿੰਘ ਸਰਨਾ ਵਾਰ ਵਾਰ ਇਹਨਾਂ ਨੇ ਸੋਸ਼ਲ ਮੀਡੀਆ 'ਤੇ ਇੱਕ ਇਸ਼ਤਿਹਾਰ ਕੱਢ ਕੇ
ਇਹ ਕਹਿ ਰਹੇ ਹਨ ਕਿ ਹਸਪਤਾਲ ਦਾ ਕੰਮ ਇਜਰ ਚਾਲੂ ਨਹੀਂ ਹੋਇਆ। ਸਰਨਾ ਸਾਹਿਬ, ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਤੁਸੀਂ ਜਾ ਕੇ ਪਹਿਲੇ ਦੇਖ ਕੇ ਆਓ ਹਸਪਤਾਲ ਦਾ ਕੰਮ ਚੱਲਦਾ ਪਿਆ ਜਾਂ ਨਹੀਂ ਚੱਲਦਾ ਪਿਆ। 60-65% ਕੰਮ ਹੋ ਗਿਆ ਹੈ, ਜਿਹੜੀ ਪਹਿਲੀ ਯੂਨਿਟ ਹੈਗੀ ਹੈ ਉਹ ਜਿਹਨੂੰ ਚਾਲੂ ਕਰਨਾ ਸੀ ਕੰਮ ਹੋ ਗਿਆ। ਇਹ ਲੋਕਾਂ ਨੂੰ, ਸਿੱਖ ਕੌਮ ਨੂੰ ਗੁੰਮਰਾਹ ਕਰ ਰਿਹਾ, ਕਿਉਂਕਿ ਇਹ ਬੰਦਾ ਇਤਨਾ ਸ਼ਾਤਰ ਹੈਗਾ, ਇਹਨੇ ਅੱਗੇ ਕਈ ਪਾਪ ਕੀਤੇ ਹਨ, ਉਹ ਪਾਪ ਇਹਦੇ ਸਾਹਮਣੇ ਆ ਰਹੇ ਹਨ। ਇਹ ਜਾ ਕੇ ਉੱਥੇ ਅਰਦਾਸ ਇਹ ਕਰੇ ਕਿ ਸੱਚੇ ਪਾਤਸ਼ਾਹ ਤੁਸੀਂ ਬਖਸ਼ਣ ਹਾਰੋ, ਤੁਸੀਂ ਮੈਨੂੰ ਬਖਸ਼ ਦਿਓ, ਮੈਂ ਹਸਪਤਾਲ ਦਾ ਬੇੜਾ ਗਰਕ ਕਰਤਾ, ਹਸਪਤਾਲ ਨੂੰ ਖੰਡਰ ਬਣਾ ਦਿੱਤਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਾਜ਼ੀਪੁਰ ਬਾਰਡਰ ਉੱਤੇ ਕਿਸਾਨਾਂ ਲਈ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਗੁਰਦੁਆਰਾ ਬੰਗਲਾ ਸਾਹਿਬ ਹਸਪਤਾਲ ਦੀ ਟੀਮ ਵੱਲੋਂ ਕਿਸਾਨਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ। ਇਸ ਮੌਕੇ ਦਿੱਲੀ ਕਮੇਟੀ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਕਮੇਟੀ ਵੱਲੋਂ ਕਿਸਾਨਾਂ ਲਈ ਕੀਤੇ ਜਾ ਰਹੇ ਉਪਰਾਲਿਆਂ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਕਿਸਾਨਾਂ ਦੀ ਸਿਹਤ ਸੰਬੰਧੀ ਦਿੱਕਤਾਂ ਨੂੰ ਦੂਰ ਕਰਨ ਲਈ ਦਿੱਲੀ ਕਮੇਟੀ ਅਜਿਹੇ ਉਪਰਾਲੇ ਜਾਰੀ ਰੱਖੇਗੀ। ਸਿਰਸਾ ਸਾਹਿਬ, ਕੀ ਕਹਿਣਾ ਚਾਹੋਗੇ? ਦਿੱਲੀ ਕਮੇਟੀ ਵੱਲੋਂ ਪਹਿਲਾਂ ਵੀ ਸੇਵਾਵਾਂ ਕਈ ਤਰੀਕੇ ਦੀਆਂ ਕੀਤੀਆਂ ਜਾ ਰਹੀਆਂ ਨੇ, ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ? ਬਿਲਕੁਲ, ਇਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ ਤਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਇੱਥੇ ਆਏ ਨੇ ਉਹਨਾਂ ਨੂੰ ਹਰ ਤਰੀਕੇ ਦੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾ ਸਕੇ, ਭਾਵੇਂ ਉਹ ਬਲੱਡ ਟੈਸਟ ਆ, ਭਾਵੇਂ ਉਹ ECG ਆ, ਦਵਾਈਆਂ ਨੇ, BP ਆ, ਆਕਸੀਜਨ ਆ, ਹਰ ਤਰ੍ਹਾਂ ਦੀ ਇੱਥੇ ਫੈਸਿਲਿਟੀ ਜਿਹੜੀ ਆ ਇਸ ਕੈਂਪ ਅੰਦਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਆਪਣੇ ਕਿਸਾਨ ਵੀਰਾਂ ਲਈ ਪ੍ਰੋਵਾਈਡ ਕੀਤੀ ਗਈ। ਦੇਖੋ, ਇੱਥੇ ਹਰ ਤਰ੍ਹਾਂ ਟੈਸਟ ਆ, ਸ਼ੂਗਰ ਹੀ ਨਹੀਂ, ਹਰ ਤਰ੍ਹਾਂ ਦਾ, ਛੋਟੀ ਬਿਮਾਰੀ ਕੀ, ਵੱਡੀ ਬਿਮਾਰੀ ਕੀ, ਹਰ ਤਰੀਕੇ ਦਾ ਇੱਥੇ ਟੈਸਟ ਕੀਤਾ ਜਾ ਰਿਹਾ। ਪਰਪਸ ਇੱਕੋ ਆ ਵੀ ਜਿਹੜਾ ਕਿਸਾਨ ਇੱਥੇ ਆਇਆ ਹੈ ਉਹਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਠੰਡ ਦਾ ਮੌਸਮ ਵੀ ਆ, ਔਰ ਕਈ ਲੋਕਾਂ ਨੂੰ ਵੈਸੇ ਵੀ ਬਿਮਾਰੀਆਂ ਦੀ ਪ੍ਰੋਬਲਮ ਹੁੰਦੀ ਆ, ਉਹ ਇੱਥੇ ਆ ਕੇ ਅਣਗਹਿਲੀ ਕਰ ਜਾਂਦੇ ਨੇ, ਔਰ ਉਹ ਪ੍ਰੋਬਲਮ ਨਾ ਆਵੇ ਇਸ ਕਰਕੇ ਉਹਨਾਂ ਥੋਰੋ ਟੈਸਟ ਹੋ ਜਾਏ ਉਹਦੇ ਵਾਸਤੇ ਇੰਤਜ਼ਾਮ ਕੀਤਾ ਗਿਆ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਪਹਿਲੇ ਦਿਨਾਂ ਤੋਂ ਹੀ ਕਿਸਾਨਾਂ ਦੀ ਸੇਵਾ ਕੀਤੀ ਜਾ ਰਹੀ ਆ, ਉਹਦੇ ਮੱਦੇਨਜ਼ਰ ਹੀ ਅੱਜ ਬੰਗਲਾ ਸਾਹਿਬ ਹੋਸਪਿਟਲ ਵੱਲੋਂ ਇਹ ਗਾਜ਼ੀਪੁਰ ਬਾਰਡਰ 'ਤੇ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਅੰਦਰ ECG ਹੈ, ਖੂਨ ਦੀ ਜਾਂਚ ਹੈਗੀ ਆ, ਬਲੱਡ ਪ੍ਰੈਸ਼ਰ ਚੈੱਕ ਆ, ਸ਼ੂਗਰ ਹੈ, ਐਕੁਆ ਪ੍ਰੈਸ਼ਰ ਹੈ, ਸਭ ਤੋਂ ਮੇਨ ਚੀਜ਼ ਹੈ ਉਹ ਹੈਗੀ ਹੈ ਇੱਥੇ ਜਿੰਨੇ ਵੀ ਆਪਣੇ ਕਿਸਾਨ ਵੀਰ ਬੈਠੇ ਆ ਉਹਨਾਂ ਦੀ ਕਾਉਂਸਲਿੰਗ, ਤਾਂ ਕਿ 1.5 ਮਹੀਨਾ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਇਹਨਾਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਮੈਂਟਲੀ, ਤਾਂ ਜੋ ਇਹ ਬੜੇ ਕੂਲ ਤਰੀਕੇ ਨਾਲ ਰਹਿਣ। ਦਿੱਲੀ ਕਮੇਟੀ ਦੇ ਸੀਨੀਅਰ ਮੈਂਬਰ ਮਹਿੰਦਰਪਾਲ ਸਿੰਘ ਚੱਡਾ ਗੁਰੂ ਗੋਬਿੰਦ ਸਿੰਘ ਕਾਲਜ ਆਫ ਕਾਮਰਸ ਦੇ ਚੇਅਰਮੈਨ ਬਣਾਏ ਗਏ ਨੇ। ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਤੇ ਜਨਰਲ ਸਕੱਤਰ ਹਰਮੀਤ ਸਿੰਘ ਕਾਲਕਾ ਵੱਲੋਂ ਚੱਡਾ ਨੂੰ ਕਾਰਜਭਾਰ ਸੌਂਪਿਆ ਗਿਆ। ਮਹਿੰਦਰਪਾਲ ਸਿੰਘ ਚੱਡਾ ਦਿੱਲੀ ਕਮੇਟੀ ਦੇ ਸੀਨੀਅਰ ਮੈਂਬਰ ਨੇ ਤੇ ਸੀਨੀਅਰ ਮੀਤ ਪ੍ਰਧਾਨ ਵਰਗੇ ਅਹੁਦਿਆਂ ਉੱਤੇ ਵੀ ਸੇਵਾਵਾਂ ਦੇ ਚੁੱਕੇ ਨੇ। ਇਸ ਤੋਂ ਇਲਾਵਾ ਉਹ ਬਤੌਰ ਚੇਅਰਮੈਨ ਨਾਨਕ ਪਿਓ ਇੰਸਟੀਚਿਊਟ ਵਿੱਚ ਵੀ ਸੇਵਾਵਾਂ ਦੇ ਰਹੇ ਨੇ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਜਤਿੰਦਰਵੀਰ ਸਿੰਘ, ਗੁਰਵਿੰਦਰ ਸਿੰਘ ਰਾਜਾ, ਬਿਕਰਮ ਸਿੰਘ ਰੋਹਣੀ, ਰਵਿੰਦਰ ਸਿੰਘ ਸਵੀਟਾ, ਨਿਰੰਜਨ ਸਿੰਘ ਚਾਵਲਾ, ਤਰਲੋਚਨ ਸਿੰਘ ਕਾਲਾ ਸਮੇਤ ਸ਼ਾਲੀਮਾਰ ਬਾਗ, ਪੀਤਮਪੁਰਾ ਦੀਆਂ ਕਈ ਯੋਗੀਆਂ ਸ਼ਖਸੀਅਤਾਂ ਵੀ ਮੌਜੂਦ ਰਹੀਆਂ। ਅੱਜ ਸਰਦਾਰ MPS ਚੱਡਾ ਸਾਹਿਬ ਜੋ ਕਿ ਸਾਡੇ ਬੜੇ ਸੀਨੀਅਰ ਮੈਂਬਰ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਕਾਲਜ ਆਫ ਕਾਮਰਸ, ਜੋ ਸਾਡਾ ਸਭ ਤੋਂ ਪ੍ਰੈਸਟੀਜੀਅਸ ਕਾਲਜ ਆ, ਉਸ ਦੀ ਚੇਅਰਮੈਨ ਰੂਪ ਅੰਦਰ ਮਹਾਨ ਸੇਵਾ ਦਿੱਤੀ ਗਈ ਆ। ਮੈਨੂੰ ਉਮੀਦ ਹੀ ਨਹੀਂ, ਪੂਰਾ ਯਕੀਨ ਆ, ਜਿਵੇਂ MPS ਚੱਡਾ ਸਾਹਿਬ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਦਰ ਮਹਾਨ ਸੇਵਾ ਨਿਭਾਈ, ਇਸ ਕਾਲਜ ਨੂੰ ਹੋਰ ਬੁਲੰਦੀਆਂ 'ਚ ਲੈ ਕੇ ਜਾਣਗੇ। ਅੱਜ ਇਹ ਕਾਲਜ ਦੇਸ਼ ਦੇ ਬੈਸਟ 10 ਕਾਲਜਿਸ 'ਚ ਆਉਂਦਾ ਹੈ, ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹ ਬੈਸਟ ਆਫ ਦੀ ਬੈਸਟ ਕਾਲਜ ਅੰਦਰ ਹੋਊਗਾ। ਅੱਜ ਗੁਰੂ ਗੋਬਿੰਦ ਸਿੰਘ ਕਾਲਜ ਆਫ ਕਾਮਰਸ ਜਿਹੜਾ ਪੀਤਮਪੁਰਾ 'ਚ ਹੈ, ਮੈਂ ਸਮਝਦਾ ਕਿ ਦਿੱਲੀ ਦੇ ਨੰਬਰ 1 ਕਾਲਜਾਂ 'ਚੋਂ ਵਿੱਚ ਜਿੱਥੇ ਕਾਲਜ ਹੈ, ਹਿੰਦੁਸਤਾਨ ਦੇ ਵਿੱਚ ਆਪਣਾ ਨਾਮ ਰੱਖਦਾ, ਉਹਦੀ ਅੱਜ ਬੜੀ ਵੱਡੀ ਸੇਵਾ ਸਰਦਾਰ MPS ਚੱਡਾ ਜੀ ਨੂੰ ਬਤੌਰ ਚੇਅਰਮੈਨ ਇੱਥੇ ਦਿੱਤੀ ਗਈ ਹੈ, ਕਿਉਂਕਿ ਇੱਥੇ ਉਹਨਾਂ ਦਾ ਇਲਾਕਾ ਲੱਗਦਾ, ਔਰ ਜੋ ਉਹਨਾਂ ਨੂੰ ਤਜਰਬਾ ਹੈ, ਜਿਸ ਤਰੀਕੇ ਦੇ ਨਾਲ ਉਹ ਆਪਣੀ ਸੂਝਬੂਝ ਦੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੰਮ ਕਰਦੇ ਹੈ, ਔਰ ਉਹਨਾਂ ਦੇ ਵਿੱਚ ਇੱਕ ਜਜ਼ਬਾ ਹੈ ਕਿ ਕੰਮ ਕਰਨ ਦਾ, ਐਜੂਕੇਸ਼ਨ ਨੂੰ ਲੈ ਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਔਰ ਮੈਂ ਸਮਝਦਾ ਕਿ ਉਹ ਆਪਣੀ ਪੂਰੀ ਸੂਝਬੂਝ ਦੇ ਨਾਲ ਇਸ ਇੰਸਟੀਟਿਊਸ਼ਨ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਣਗੇ, ਕਿਉਂਕਿ ਇਹ ਇੰਸਟੀਟਿਊਸ਼ਨ ਉਹੋ ਜਿਹਾ ਜਿੱਥੋਂ ਗੁਰਸਿੱਖ ਬੱਚੇ, ਕਿਉਂਕਿ ਸਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਮਿਨੋਰਟੀ ਜਿਹੜਾ ਅਸੀਂ ਲਿਆ ਹੈ, 50% ਸਾਡੇ ਬੱਚੇ ਇੱਥੇ ਸਿੱਖਾਂ ਦੇ ਪੜ੍ਹਦੇ ਆ, ਉਹਨਾਂ ਨੂੰ ਹੋਰ ਅੱਗੇ ਵੱਡੀ ਆ ਤਾਲੀਮ ਦੇ ਕੇ, ਉਹਨਾਂ ਨੂੰ ਸਿੱਖੀ ਨਾਲ ਜੋੜ ਕੇ ਇੱਥੋਂ ਭੇਜਿਆ ਜਾਏ। ਸੋ ਇਹ ਜ਼ਿੰਮੇਵਾਰੀ ਅੱਜ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੈਕਟਰੀ ਸਾਹਿਬ ਨੇ ਮਿਲ ਕੇ ਮੈਨੂੰ ਸੇਵਾ ਦਿੱਤੀ ਹੈ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੀ ਜੋ ਐਕਸਪੈਕਟੇਸ਼ਨ ਹੈ ਮੇਰੇ ਤੋਂ, ਮੈਂ ਉਸ ਤੋਂ ਅੱਗੇ ਨਿਕਲ ਕੇ ਇਸ ਇੰਸਟੀਟਿਊਸ਼ਨ ਦੀ ਸੇਵਾ ਕਰਾਂ, ਔਰ ਇਸ ਇੰਸਟੀਟਿਊਸ਼ਨ ਦਾ ਅੱਗੇ ਨਾਂ ਵਧਾਵਾਂ, ਇਹ ਮੇਰੀ ਪੂਰੀ ਕੋਸ਼ਿਸ਼ ਹੋਏਗੀ। ਸੋ ਦੋਸਤੋ, ਅੱਜ ਦੇਖਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਵਿਖੇ ਭਾਈ ਸਤਵੰਤ ਸਿੰਘ, ਭਾਈ ਬਿਆਨ ਸਿੰਘ ਅਤੇ ਭਾਈ KS ਸਿੰਘ ਦੀ ਬਰਸੀ ਮੌਕੇ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ।
ਨਾਲ ਹੀ ਅਸੀਂ ਦੇਖਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸਾਨ ਅੰਦੋਲਨ ਦੌਰਾਨ ਲਗਾਤਾਰ ਕਿਸਾਨਾਂ ਦੀ ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਪ੍ਰੋਗਰਾਮ ਗੁੰਜਾ ਸਿੱਖ ਹਿੱਸੇ ਲੈ ਕੇ ਫਿਰ ਆਪ ਜੀ ਦੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।